ਮਿੱਤਰੋ ਕੀ ਹਾਲ ਚਾਲ ਸਤਿ ਸ਼੍ਰੀ ਅਕਾਲ। ਮੈਂ ਸਭ ਤੋਂ ਤੁਸੀਂ ਦੇਖ ਰਹੇ ਹੋ ਡੈਵਿਲ ਟਵਾਣਾ ਯੂਟਿਊਬ ਚੈਨਲ। ਅਤੇ ਮਿੱਤਰੋ ਬਾਈ ਅੱਜ ਲੈ ਕੇ ਆ ਗਏ ਫਾਰਮਿੰਗ ਸਿਮੂਲੇਟਰ ਦੀ ਇੱਕ ਹੋਰ ਵੀਡੀਓ। ਅਤੇ ਮਿੱਤਰੋ ਆਹ ਟਰਾਲੀ ਹਲੇ ਆਪਾਂ ਭਰੀ ਹੈ ਨਹੀਂ, ਅਤੇ ਆਹ ਟਰਾਲੀ ਬਾਈ ਬਹੁਤ ਔਖੀ ਕੱਢੀ ਆ ਉਹਦੇ ਆਪਾਂ। ਅਤੇ ਆਹ ਵੱਡਾ ਟਰਾਲਾ ਤਾਂ ਬਾਈ ਪਊਗਾ 56-30 ਦੇ ਮਗਰ, ਅਤੇ ਉਹ ਛੋਟੀ ਟਰਾਲੀ ਲੈ ਕੇ ਜਾਊ 69-11। 44 ਬਾਈ ਕੱਢਤਾ, 44 ਬਾਈ ਤਾਂ ਕੱਢਿਆ ਤੁਹਾਨੂੰ ਪਤਾ ਥੋੜ੍ਹਾ ਜਿਹਾ 69-11 ਜ਼ੋਰ ਜ਼ਿਆਦਾ ਮਾਰਦਾ ਬਾਈ 44 ਨਾਲੋਂ, ਥੋੜ੍ਹਾ ਇੰਜਣ ਵਧੀਆ ਇਹਦਾ, ਅਤੇ ਤਾਂ ਕਰਕੇ 69-11 ਮਗਰ ਪਾ ਲਈ ਟਰਾਲੀ। ਅਤੇ ਹੁਣ ਬਾਈ ਇਹ 'ਚ ਕਰਦੇ ਹਾਂ ਮਿੱਟੀ ਗਾਰਾ ਲੋਡ, ਅਤੇ ਉੱਧਰ ਖੜ੍ਹਾ ਆਪਣਾ ਲੋਡਰ। ਅਤੇ ਕਿਹ ਰਿਹਾ ਬਾਈ ਪਹਿਲਾਂ ਆਪਾਂ ਟਰੈਕਟਰ ਥੋੜ੍ਹੀ ਟਰਾਲੀ ਇੱਧਰ ਨੂੰ ਨੀਵੀਂ ਕਰਕੇ ਲਾ ਲਈਏ, ਫਿਰ ਇਹ ਗਾਰਾ ਪਾਉਣਾ ਸੁਖਾਲਾ। ਟਰਾਲੀ ਬਾਈ ਦੇਖ ਕੇ ਲਾਉਣੀ ਪੈਣੀ ਆ, ਐਵੇਂ ਬਾਹਲੀ ਲਾਉਣੀ ਵੀ ਨਹੀਂ ਥੱਲੇ, ਫਿਰ ਚੜ੍ਹਾਉਣੀ ਬਾਈ ਬਹੁਤ ਔਖੀ ਹੋ ਜਾਂਦੀ ਆ। ਬਸ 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 ਠੀਕ ਆ ਠੀਕ ਆ, ਓਕੇ ਆ, ਐਨ ਓਕੇ ਲੱਗ ਗਈ ਬਾਈ। ਬਾਹਲੀ ਹੈ ਥੱਲੇ ਲਾਵਾਂਗੇ, ਫਿਰ ਬਾਈ ਚੜ੍ਹਾਉਣੀ ਔਖੀ ਆ। ਅਤੇ ਲਓ ਮਿੱਤਰੋ ਟਰਾਲੀ ਭਰ ਗਈ, ਅਤੇ ਲੋਡਰ ਇੱਧਰ ਲਾਤਾ, ਦੇਖੀਏ ਬਈ ਟਰਾਲੀ ਕੱਢੂ ਯਾਰ, ਨਿਕਲਣੀ ਤਾਂ ਚਾਹੀਦੀ ਆ, ਇੰਨੀ ਕੁ ਤਾਂ ਬਾਈ ਕੱਢ ਲੂਗਾ, ਟਰਾਲੀ ਛੋਟੀ ਆ ਬਾਈ। ਇਹਦਾ ਬੈੱਡ ਯਾਰ ਬਾਹਲਾ ਉੱਚਾ, ਟਰਾਲੀ ਦਾ ਮਸਾਂ ਬਾਈ ਲੋਡਰ ਨਾਲ ਲੱਗ ਜਾਂਦਾ ਜੋ ਮਿੱਟੀ ਵਿੱਚ ਸੁੱਟਦੇ ਆ। ਅਤੇ ਮਿੱਤਰੋ ਟਰਾਲੀ ਹੁਣ ਲੈ ਕੇ ਜਾਣੀ ਆ ਆਪਾਂ ਪੁੱਠੇ ਜੇ ਰਾਹ, ਕਿਹੜਾ ਲੋਕੇਸ਼ਨ ਲਾ ਲਈਏ ਬਾਈ, ਫਿਰ ਚੱਲਦੇ ਹਾਂ ਟਰਾਲੀ ਲੈ ਕੇ। ਅਤੇ ਲਓ ਵੀ ਲੋਕੇਸ਼ਨ ਕਰਤੀ ਹੋਈ ਟੈਗ, ਅਤੇ ਇੱਧਰ ਨੂੰ ਜਾਣਾ ਬਾਈ ਆਪਾਂ। ਅਤੇ ਮਿੱਤਰੋ ਟਰੈਕਟਰ ਕਿਹੜਾ ਖਿੱਚੀਏ ਯਾਰ, ਅਤੇ ਚੜ੍ਹਾਈ ਬਾਈ ਮੈਨੂੰ ਤਾਂ ਸੀਗਾ ਬਾਈ ਉੱਧਰਲੇ ਰਾਹ ਜਾਣਾ, ਹੁਣ ਲੋਕੇਸ਼ਨ ਆਈ ਆ ਅਤੇ ਆ ਰਾਹ ਜਾਣਾ ਬਾਈ ਆਪਾਂ। ਚੱਲ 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 ਚੱਲ, ਇਹ ਰਾਹ ਤਾਂ ਬਾਈ ਟਰੈਕਟਰ ਲੈ ਜੂ। ਚੱਲ ਚੱਲ ਚੱਲ, ਤੋੜ ਗਿਆ ਤੋੜ ਗਿਆ ਚੱਕਰ ਤੋੜ ਗਿਆ, ਨਾ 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 ਬਾਈ ਟਰੈਕਟਰ ਦੀ ਕਿਆ ਹੀ ਜਾਨ ਨਿਕਲ ਰਹੀ ਹੈ, ਇੰਜਣ ਦੀ ਜਮਾਂ ਬਾਈ ਬੰਦ ਹੋ ਰਿਹਾ ਟਰੈਕਟਰ, ਜੇ ਕਿਤੇ ਰੇਸ ਇੱਕ ਵਾਰੀ ਛੱਡਤੀ ਮੁੜ ਕੇ ਟਰੈਕਟਰ ਨਹੀਂ ਬਾਈ ਚੜ੍ਹਦਾ ਇੱਥੇ। ਅਤੇ ਮਿੱਤਰੋ ਇੱਧਰ ਕਿਹਾ ਆਪਣਾ ਟਰੈਕਟਰ ਵੀ ਗਿਰ ਗਿਆ, ਅਤੇ ਉਹ ਵੀਡੀਓ ਕਿਹਨੇ ਦੇਖੀ ਆ, ਇੱਧਰ ਬਾਈ ਟਰੈਕਟਰ ਭਜਾਇਆ ਹੋਇਆ ਸੀ ਆਪਣਾ ਫੁੱਲ, ਅਤੇ ਇੱਥੇ ਡਿੱਗ ਗਿਆ ਸੀ, ਬਹੁਤ ਔਖਾ ਟਰੈਕਟਰ ਕੱਢਿਆ ਸੀ ਬਾਈ ਉਦੋਂ ਵੀ। ਅਤੇ ਮਿੱਤਰੋ ਲਵਈਆ ਉਹ ਦੇਖੋ ਮਿੱਲ ਆ ਬਾਈ, ਸਮੈਂਟ ਫੈਕਟਰੀ ਆ ਮੈਨੂੰ ਲੱਗਦਾ, ਉੱਥੇ ਬਾਈ ਚਾਹੀਦਾ ਹੋਊ ਉਹਨਾਂ ਨੂੰ, ਅਤੇ ਆਪਾਂ ਬਾਈ ਡਿਲੀਵਰੀ ਕਰਕੇ ਆਉਣੀ ਆ। ਅਤੇ ਮਿੱਤਰੋ ਉਰੋਂ ਟਰੈਕਟਰ ਹੁਣ ਰੁਕੂ ਬਹੁਤ ਔਖਾ, ਜਿੰਨਾ ਬਾਈ ਉੱਧਰੋਂ ਔਖਾ ਚੜ੍ਹਿਆ ਗੇਅਰ ਛੋਟਾ ਕਰਕੇ ਬਾਈ, ਜੇ ਇੱਥੋਂ ਕਿਹੜਾ ਭੱਜ ਲਿਆ ਟਰੈਕਟਰ ਰੁਕਣਾ ਹੈ ਨਹੀਂ, ਟਰਾਲੀ ਪਲਟੂ। ਦੇਖੋ ਦੇਖੋ ਬਾਈ ਆਪ ਹੀ ਚੱਕਰ ਫੜਦਾ ਟਰੈਕਟਰ, ਵਾਹ ਆ ਗਿਆ ਬਾਈ ਆ ਗਿਆ ਕਾਬੂ 'ਚ ਆ ਗਿਆ। ਜਦੋਂ ਬਾਈ ਐਵੇਂ ਦੀ ਕੋਈ ਸਿਚੁਏਸ਼ਨ ਆ ਜੇ ਲੋ ਗੇਅਰ ਲਾ ਲਓ, ਛੋਟਾ ਗੇਅਰ ਲੋ ਲਾ ਲਓ, ਜਦੋਂ ਫੋਰਡ ਦੇ ਬ੍ਰੇਕ ਨਹੀਂ ਲਾਦੇ ਹੁੰਦੇ ਬਾਈ ਉਦੋਂ ਇਹੀ ਸਕੀਮ ਕੰਮ ਆਉਂਦੀ ਹੁੰਦੀ ਆ। ਅਤੇ ਮਿੱਤਰੋ ਅੱਗੇ ਥੋੜ੍ਹੀ ਜਿਹੀ ਚੜ੍ਹਾਈ ਹੋਰ ਆ, ਜਾਂਦਾ ਤਾਂ ਬਾਈ ਆ ਵੀ ਯਾਰ ਆ, ਇਹ ਬਾਹਲੀ ਚੜ੍ਹਾਈ ਆ, ਐਵੇਂ ਟਰੈਕਟਰ ਬਾਈ ਰੁਕ ਗਿਆ ਕੰਮ ਖਰਾਬ ਹੋਊਗਾ, ਕਾਹਨੂੰ ਰਿਸਕ ਲੈਣਾ। ਅਤੇ ਮਿੱਤਰੋ ਐਨ ਉੱਪਰ ਤੱਕ ਭਰਤੀ ਟਰਾਲੀ ਆਪਾਂ, ਬਸ ਬਸ ਬਾਈ ਆ ਗਏ ਹੁਣ ਤਾਂ ਕੰਮ ਲਵੀ ਆ। ਓਹੋ ਹੋ ਪੁੱਠੀ ਸਾਈਡ ਬਾੜ ਲਿਆ, ਇਹ ਲੈ ਆਇਆ ਬਾਈ ਟਰਾਲੀ, ਮੈਨੂੰ ਐਂ ਸੀਗਾ ਟਰੈਕਟਰ ਰੁਕੂਗਾ,
ਉਹ ਬਾਈ ਗਲਤ ਸਾਈਡ ਦੀ ਆ ਗਏ ਸੀ ਆਪਾਂ, ਅਤੇ ਕਿਹੜਾ ਬਾਈ ਟਰਾਲੀ ਪਿੱਛੇ ਨੂੰ ਕਰਕੇ ਲਾ ਦੀ, ਇੱਥੇ ਲਾ ਦਿੰਦੇ ਹਾਂ, ਆਪੀ ਕਰ ਲੈਣਗੇ ਬਾਈ ਜਿੱਥੇ ਉਹ ਰੁਕ ਜਾ। ਲਓ ਮਿੱਤਰ ਉਰੇ ਟਰਾਲੀ ਕੱਢਤੀ ਅਤੇ ਟਰੈਕਟਰ ਲੈ ਚੱਲੀਏ ਹੁਣ ਆਪਾਂ, ਅਤੇ ਮਿੱਤਰੋ ਲੈ ਕੇ ਆਉਂਦੇ ਹਾਂ ਦੂਆ ਟਰੈਕਟਰ। ਅਸਲੀ ਤਾਂ ਬਾਈ ਜ਼ੋਰ ਉਹਦਾ ਲੱਗਣਾ, ਹੋ ਸਕਦਾ ਬਾਈ ਆਪਾਂ ਨੂੰ 9-11 ਵੀ ਉਹਦੇ ਨਾਲ ਹੀ ਜੋੜਨਾ ਪੈ ਜਾਵੇ, ਕਿਉਂਕਿ ਬਾਈ ਯਾਰ ਉਹ ਟਰਾਲਾ ਬਾਹਲਾ ਨਜਾਇਜ਼ ਜੇ ਵੱਡਾ, ਉੱਤੋਂ ਬਾਈ ਗਾਰਾ ਪਾਣੀ ਆ, ਮਿੱਟੀ 'ਚ ਪਾਣੀ ਰਲਿਆ ਹੋਇਆ, ਭਾਰਾ ਇੰਨਾ ਕੁ ਜ਼ਿਆਦਾ ਹੋ ਗਿਆ ਵੀ ਯਾਰ ਟਰੈਕਟਰ ਦੀ ਬੱਸ ਇਹ ਹੋ ਜਾਣੀ ਆ। ਮਿੱਤਰੋ ਗਲਤ ਰਾਹ ਆ ਗਏ, ਉਹ ਰੋਡ ਜਾਣਾ ਸੀਗਾ, ਭੱਜਿਆ ਜਾਂਦਾ ਟਰੈਕਟਰ, ਇਹ ਨਿਕਲ ਗਿਆ। ਚੜ੍ਹਾਈ ਦੇਖੋ, ਟਾਪ ਗੇਅਰ 'ਚ ਸੀਗਾ, ਟਾਪ 'ਚ ਬਾਈ ਆ ਗਿਆ, ਅਤੇ ਇਹਨੂੰ ਲਾਈਏ ਬਾਈ ਗੱਬੇ, ਲਾ ਦਈਏ ਟਰੈਕਟਰ ਜਮਾਂ। ਇਹ ਲਓ ਮਿੱਤਰੋ ਗੱਬੇ ਖੜਾਤਾ ਪਾਣੀ 'ਚ, ਟਾਇਰ ਟੂਰ ਧੋਵਾਂਗੇ ਇੱਥੇ ਆ ਕੇ, ਅਤੇ ਆਹ ਟਰੈਕਟਰ ਬਾਈ ਕਰੀਏ ਅਟੈਚ ਟਰਾਲੀ ਨਾਲ, ਅਤੇ ਬਾਈ ਪਤਾ ਤਾਂ ਇਹਦਾ ਹੀ ਲੱਗਣਾ ਕਿੰਨਾ ਖਜ਼ੂਰ ਆ ਹੁਣ 56-30 'ਚ। ਕੇਰਾਂ ਬਾਈ ਇਹਦੇ ਨਾਲ ਹਲ ਵਾਹੇ ਦੀ ਆਪਾਂ 13, ਅਤੇ ਉਹ ਵੀਡੀਓ ਜਿਹਨੇ ਦੇਖੀ ਆ ਉਹਨਾਂ ਨੂੰ ਤਾਂ ਪਤਾ ਬਾਈ ਹਲਾਂ ਨੂੰ ਤਾਂ ਬਾਈ ਭਗਾ ਮਾਰਦਾ ਸੀ ਇਹ, ਅਤੇ ਅੱਜ ਪਤਾ ਲੱਗਣਾ ਬਈ ਅਸਲੀ ਜ਼ੋਰ। 13 ਹਲ ਤਾਂ ਇਹਦੇ ਲਈ ਕੁਛ ਵੀ ਨਹੀਂ ਸੀਗੇ, 70-75 HP ਦਾ ਟਰੈਕਟਰ ਆ ਬਾਈ ਇਹ, ਉਹ ਬੱਲੇ ਬੱਲੇ ਅੱਗਾ ਚੱਕਦਾ। ਮਿੱਤਰੋ ਟਾਇਰ ਦੇਖੋ ਪੂਰੇ ਚੱਕੇ ਹੋਏ ਨੇ ਅੱਗਿਓਂ, ਵਧੀਆ ਚੱਕਰ ਫੜ ਰਿਹਾ ਬਾਈ। ਚੱਲ ਲੈ ਜਾਣਾ, ਇਹ ਐਂ ਚੱਲੀ ਗਿਆ ਫਿਰ ਤਾਂ ਲੈ ਜੂਗਾ, ਜੇ ਚੱਕਰ 'ਚ ਤੋੜੇ ਫਿਰ ਤਾਂ ਬਾਹਲਾ ਪਹੁੰਚਦਾ ਨਹੀਂ ਇਹ। ਚੱਲ ਮਰ ਗਿਆ ਦੂਆ, ਮੀਡੀਅਮ 'ਚ ਆ ਬਾਈ, ਲੋਅ ਨਹੀਂ ਪਾਇਆ ਹੋਇਆ ਹਲੇ, ਮੀਡੀਅਮ 'ਚ ਉੱਠੂ, ਮੀਡੀਅਮ 'ਚ ਲੈ ਕੇ ਆਵਾਂਗੇ ਬਾਈ। ਤੀਆ ਉੱਠ ਕੜ ਆ ਗਿਆ ਬਾਈ, ਮਰ ਕੇ ਉੱਠਿਆ ਬਾਈ, ਜਮ੍ਹਾਂ ਮਰ ਗਿਆ ਜੀ ਟਰੈਕਟਰ ਗੇਰਾਂ ਤਾਂ। ਬਈ ਇਹ ਟਾਇਰ ਦੇਖੋ ਆਹ ਐਂਕਲ ਤੋਂ ਕਿੱਦਾਂ ਦੇ ਲੱਗ ਰਹੇ ਨੇ ਮੁਰਲੇ, ਇਹ ਹਵਾ 'ਚ ਨੇ ਬਾਈ, ਮਾੜੇ ਲੱਗੇ ਹੋਏ ਨੇ ਜਮ੍ਹਾਂ ਹੀ ਮਾੜੇ। ਇਹਦੇ ਮੂਰੇ ਵੇਟ ਪਾਉਣ ਵਾਲਾ ਯਾਰ, ਵੇਟ ਜੇ ਵਧੀਆ ਹੋਵੇ ਫਿਰ ਤਾਂ ਅਸਲੀ 4x4 ਦਾ ਫਾਇਦਾ, ਜੇ ਬਾਈ ਮੁਰਲੇ ਟਾਇਰ ਲੱਗਣੇ ਨਾ ਉਹਦਾ ਤਾਂ ਕੋਈ ਫਾਇਦਾ ਨੀਗਾ। ਅਤੇ ਮਿੱਤਰੋ ਇੱਥੇ ਹੁਣ ਟਰਾਲੀ ਰੁਕਣੀ ਵੀ ਆ, ਆਪਾਂ ਚੜ੍ਹਾ ਤਾਂ ਲਈ ਟਰੈਕਟਰ ਨੇ, ਰੁਕਣੀ ਵੀ ਆ ਬਾਈ। ਅੱਛਾ ਬਾਈ ਇਹਦੇ ਪਿੱਛੇ ਲਿੰਕ ਦਿੱਤੀ ਹੋਈ ਆ ਦੇਖੋ, ਟਰਾਲੀ ਦੇ ਟਰਾਲੀ ਪਿੱਛੇ ਟਰਾਲੀ ਵੀ ਪੈ ਸਕਦੀ ਆ, ਕਦੇ ਬਾਈ ਜ਼ੋਰ ਪਰਖਾਂਗੇ ਫਿਰ ਚੰਗਾ ਹੀ, 2 ਟਰਾਲੇ ਕਰਾਂਗੇ ਇਹੋ ਜਿਹੇ, ਫਿਰ ਪਤਾ ਲੱਗਣਾ ਕੀ ਬੀਜਦੀ ਆ ਬਾਈ ਟਰੈਕਟਰ 'ਤੇ। ਦੇਖੋ ਬਾਈ ਮਿੱਤਰੋ ਹੁਣ ਮੈਂ ਰੇਸ ਛੱਡਤੀ, ਆਪੀ ਟਰੈਕਟਰ ਰੇਸ ਫੜੂਗਾ, 14-15-16-17 ਆਹ ਦੇਖੋ ਆਹ ਕੰਮ ਹੁੰਦਾ ਫਿਰ ਟਰੈਕਟਰ ਮੂਹਰੋਂ ਚੱਕਿਆ ਜਾਂਦਾ। ਅੱਛਾ ਸ਼ੁਕਰ ਕਰੋ ਬਾਈ ਟਰੈਕਟਰ ਆਪਣਾ ਸਲੋਅ ਸੀਗਾ, ਜੇ ਕਿਤੇ ਟਰੈਕਟਰ ਤੇਜ਼ ਹੁੰਦਾ ਲੰਘ ਗਿਆ ਤੀ ਬਾਈ ਸਿੱਧਾ ਹੀ। ਬਸ ਬਾਈ ਇੰਨੀ ਕੁ ਆ ਢਲਾਣ ਜੀ, ਇਹ ਉੱਧਰੋਂ ਇੰਨੀ ਕੁ ਚੜ੍ਹਾਈ ਆ, ਇੱਧਰ ਨੂੰ ਇੰਨੀ ਕੁ ਢਲਾਣ ਆ। ਮਤਲਬ ਟਰਾਲੀ ਦੇ ਟਾਇਰ ਦੇਖਦੇ ਹੋ ਕਿੰਨੇ ਬੈਠੇ ਹੋਏ ਨੇ ਯਾਰ, ਲਿੰਕ ਥੱਲੇ ਲੱਗਣ ਵਾਲੀ ਆ ਬਾਈ ਜਮ੍ਹਾਂ, ਦੇਖੋ ਕਿੰਨਾ ਕੁ ਫਰਕ ਰਹਿੰਦਾ। ਟਰਾਲੀ ਬਾਈ ਮੂਹਰੇ ਨੂੰ ਝੁਕੀ ਪਈ ਆ ਪੂਰੀ, ਟਰੈਕਟਰ ਵੀ ਬਾਈ ਧੂੰਆਂ ਦਿਖਾ ਰਿਹਾ, ਜ਼ੋਰ ਲੱਗਦਾ ਬਾਈ ਧੂੰਆਂ ਤਾਂ ਦਿਖਾਊਗਾ ਹੀ। ਚੱਲ ਬਸ
ਟਾਪ ਲੋਅ ਲਾ ਲਿਆ, ਪੰਜ ਗੇਅਰ ਨੇ ਬਾਈ ਇਹਦੇ, 60-11 ਦੇ ਵੀ ਪੰਜ ਨੇ, ਇਹਦੇ ਵੀ ਪੰਜ ਨੇ। ਇੱਕ ਗੱਲ ਹੈਗੀ ਆ ਬਾਈ, ਜਿਹੜੇ ਟਰੈਕਟਰ ਦੇ ਪੰਜ ਗੇਅਰ ਨੇ ਉਹ ਟਰੈਕਟਰ ਕਾਮਯਾਬ ਜ਼ਿਆਦਾ ਆ। ਹੁਣ ਜਿਵੇਂ ਆਪਣੇ 60-11 ਦੇ ਨੇ, ਇਹਦੇ ਨੇ 44 ਦੇ, ਤਾਂ ਚਲੋ ਬਾਈ 4 ਗੇਅਰ ਨੇ, ਉਹ ਥੋੜ੍ਹਾ ਜ਼ੋਰ ਵੀ ਘੱਟ ਮਾਰਦਾ। ਅਤੇ ਇੱਥੋਂ ਕਰੀਏ, ਓਹੋ ਫਿਰ ਗਲਤ ਕੱਟ ਮਾਰ ਲੈ ਲਿਆ। ਚਲੋ ਲੰਘ ਜੂਗਾ ਹੁਣ ਤਾਂ। ਚੱਲ ਲੈ ਆਇਆ ਬਾਈ, ਝੋਟਾ ਹੀ ਆ ਬਾਈ, ਸਾਹ ਆ ਇਹ ਬਾਈ, ਕਿੱਧਰ ਨੂੰ ਕਰਕੇ ਲਾਈਏ ਬਾਲੀ, ਉੱਧਰ ਤਾਂ ਜੇ ਲਾਤੀ ਕੰਮ ਖਰਾਬ ਹੋ ਜਾਣਾ। ਇੱਕ ਟਰਾਲੀ ਉੱਥੇ ਲੱਗੀ ਹੋਈ ਆ, ਹਾਏ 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 ਬਾਈ, ਇੰਨੀ ਉੱਤੇ ਵੀ ਚੜਾਉਣੀ, ਬਸ ਇੱਥੇ ਸਹੀ ਆ। ਮਿੱਤਰੋ ਐਵੇਂ ਬਾਲੀ ਟੇਢੀ ਹੋ ਗਈ, ਬੈੱਡ ਉੱਚਾ, ਟਰਾਲੀ ਪਲਟ ਵੀ ਨਾ ਜਾਵੇ। ਮਿੱਤਰੋ ਅੱਜ ਇਹਦਾ ਜ਼ੋਰ ਪਰਖਿਆ ਗਿਆ, ਅਤੇ ਹੁਣ ਬਾਈ ਇਹ ਆਪਾਂ ਟਰੈਕਟਰ ਵੇਚਣਾ ਹੈ ਨੀਗਾ। ਪਹਿਲਾਂ ਡੀਲਿੰਗ ਜੀ ਬਣ ਰਹੀ ਸੀਗੀ, ਇਹ ਵੇਚਣ ਦੀ ਸਲਾਹ ਜੀ ਹੋ ਰਹੀ ਸੀਗੀ, ਪਰ ਨਹੀਂ ਵੇਚਣਾ ਬਾਈ ਹੁਣ ਆਪਾਂ ਇਹਨੂੰ। ਅਤੇ ਅੱਜ ਦੀ ਵੀਡੀਓ ਇੱਥੇ ਐਂਡ ਕਰਦੇ ਹਾਂ ਜੀ। ਵੀਡੀਓ ਵਧੀਆ ਲੱਗੀ ਲਾਈਕ, ਸ਼ੇਅਰ, ਕਮੈਂਟ, ਅਤੇ ਚੈਨਲ ਨੂੰ ਕਰ ਲਓ ਬਾਈ ਸਬਸਕ੍ਰਾਈਬ। ਥੈਂਕਸ ਫੋਰ ਵਾਚਿੰਗ।